श्री वाहेगुरु जी ने माणिया के मान ताणिया के तान गुरु गरीब नवाज जी बेनती साध संगत हर भगत वचन सुन आयो नानक पाग परयो हर पाछे नानक भाग परयो हर पाछे राख लाज अपनायो कबहू ना छाड़े खेत आनंद गुण नधान गुरु गरीब नवाज जी सारी संगत गज के आखो सतनाम श्री वाहे गुरु परम सत्कार योग गुरु की साजी नवाजी साध संगत फतेह दर प्रवान करनी चढ़दी कला विच उत्तर देना जी खालसा जी वाहेगुरु जी का खालसा वाहेगुरु जी की फतेह। बहुत बहुत आपदा धन्यवाद। छड़िया होया मजमून आरंभ होने लगा है जमराउत की लड़ाई उसका पहला कांड आपने सरवण किया है उस तो अगला प्रारंभ करता
मैदाने जंग अंदर जनरल सरदार महा सिंह जो किला जमराउत का किलादार है, ये किला सरदार हरि सिंह ने आप अपने हाथों नाल बनवाया सी। और सरदार महा सिंह इस तों पहला हजारे का गवर्नर सी। हजारे की गवर्नरी तो हटा के सरदार महा सिंह नूं योग जरनैल समझदे होया सरदार हरि सिंह ने किला फतेहगढ़ जिसनों असी किला जमराउत कहिंदे आ इत्थे किलेदार नियत किया। उहदी कमान थले 1000 सिपाही, 10 वड्डियां तोपां, 12 छोटियां तोपां, कोई समाने जंग, कोई खाद खुराक, कुछ घोड़े आदि। उसकी जिम्मेवारी थले दे के किला जमराउत नूं उन्होंने मजबूत किया। ये वो दिन सन जदों शेरे पंजाब महाराजा रणजीत सिंह अपने पोतरे दे कमर नौ निहाल सिंह दे विआह दीआं खुशियां विच शामिल सन। सारी फौज फ्रंटियर तो उन्होंने अमृतसर विच बुला ली। सत्कारयोग साध संगत जी, अमीर दोस्त मुहम्मद खान वाली काबल नूं पता लगा कि पहली गल तो यह बहुत सारिया फौजां इस वेले पंजाब विच गईयां होईयां, लाहौर ते अमृतसर विच पहुँच चुकियां हन और किला फतेहगढ़ विच सरदार महा सिंह की कमान थले 1000 सिपाहियों तो वध नहीं है। और सब तो वड्डी जो उन्होंने समझिया साडे हित की गल है कि अफगानी मावां दीआं नज़रां विच बनिया होया हउआ सरदार हरि सिंह नलुआ बीमार पिया है। पेशावर विच भी बहुती फौज नहीं है। इस मौके नूं गनीमत समझदिया होया उसने 40,000 सिपाही लैके किला जमराउत उत्ते हमला किया। जंग छिड़न तो पहला सरदार महा सिंह घोड़े ते सवार होए, जमराउत दे किले दे दरवाजे चो बाहर निकले, मैदाने जंग विच आए। अगों अफगानिया दा जरनैल समी खान अगे आउंदे होए सरदार महा सिंह नूं रोकण वास्ते वो अपने घोड़े ते सवार होया। दोवां कौमां दे जरनैल एक दूजे दे सन्मुख चले गए। सरदार महा सिंह ने वंगार के कहा, जनरल समी खान तेरा स्वागत करने वास्ते खालसा तलवारां उड़ीक रहीआं, तू बड़ी मन दी वड्डी उम्मीद लेके आया है कि अज तू सिखां कोलों किला जमराउत खो लैणा है। इस वास्ते तैनू सब तो पहला असी अपने उत्ते वार करन दा मौका दिंदे आ, तेरे किते मन दीआं मन विच ना रह जाण। समी खान ने शब्द सुने अग लग उठी उस नूं। उन्हें कहा, कहर खुदा दा, मेरी कमान थले 40,000 सिपाही मर मिटन वाले ते महा सिंह दे कोल केवल 1,000 सिख सिपाही, 40,000 सिपाहियां दे जरनैल नूं 1,000 सिपाही दा जरनैल इउं वंगार रहा है। उसने कहा, सुनो सरदार महा सिंह, जे अज शाम पैण तो पहला मैं किला जमराउत दा नामो निशाना मिटा दियां, मैनू मुसलमान ना कही। मैं कुरान की कसम खा के कहिंदा, मैं कसम कुरान की खावां नाल ईमान दे, मैं गढ़ जमराउत दा टावां खाक मिला दियां, मैं मिट्टी विच मलावां बाले सार नूं, मैं मिचनी ते हलवावां साड़ां छौणियां, मैं अग दलां विच लावां तेगां बाल के, मैं रत नाल वजू करावां अपनी तेग दा, मैं सिरां दे थड़े बणावां पड़ा नमाज बै, मैं नाम निशान मिटावां जग तों सिख दा, इस्लामी झंडे चलावां विच पंजाब दे। मर्द ने सुनिया सरदार महा सिंह ने, उहदा बाडीगार्ड दस्ता कोल खलोता सी, उन्होंने यक जबान होके आख्या, अगों शेरां वांग अकाली देण जवाब इउं, असां जद तों होश संभाली लड़ना सिखिया, सानू गुड़ती बाप प्याली खंडे धार दी, असी रख सिरां दी डाली मौत विआ जीए, साडी उन्हां नाल प्याली जान मरन जो, तू सिती कला जगाली सानू छेड़ के, असी परबत करिए खाली लहू च डोबिए, ज्यों करन कुवाल कुवाली रोण पठाणियां, ज्यों दिन चढ़दे दी लाली तेगां चमकियां, ज्यों राती बड़े दुआली सूरे जुट पए। जमराउत दे मैदाने जंग विच खून रेस जंग इउं शुरू हो गई।
ਫਾਸੀ ਚੋਟਾਂ ਤੌਂਸਿਆਂ ਤੇ ਮਾਰ ਕੇ ਝੁੱਟ ਪੈ ਜਵਾਨ ਨੇ ਦੋਈ ਫਾਸੀ ਚੋਟਾਂ ਤੌਂਸਿਆਂ ਤੇ ਮਾਰ ਕੇ ਝੁੱਟ ਪੈ ਜਵਾਨ ਨੇ ਦੋਵੇਂ ਤਰ੍ਹਾਂ ਇੱਕ ਦੂਜੇ ਨੂੰ ਵੰਗਾਰ ਕੇ ਮੰਨ ਲੈ ਮੈਦਾਨ ਨੇ ਹਾਂ ਜੋਰ ਦੀ ਜਕਾਰੇ ਛੱਡੇ ਜਾਏ ਕਾਲੀਆ ਗੂੰਜੇ ਅਸਮਾਨ ਦੀ ਯੋਧਿਆਂ ਯੁੱਧ ਚੇ ਚਰਨ ਲਾਲੀਆ ਬਾਰੀ ਨਸੇ ਜਾਣ ਦੀ ਯੋਧਿਆਂ ਯੁੱਧ ਚੇ ਚਰਨ ਲਾਲੀਆ ਬਾਰੀ ਨਸੇ ਜਾਣ ਦੀ ਹੋ ਨਾਰੇ ਐਲੀ ਐਲੀ ਦੇ ਪਠਾਨ ਮਾਰ ਦੇ ਨਾਰੇ ਐਲੀ ਐਲੀ ਦੇ ਪਠਾਨ ਮਾਰ ਦੇ ਸਿੰਘਾਂ ਦੇ ਨਾਲ ਜੁੱਟ ਪਏ ਖਾਲਸੇ ਵੀ ਅੱਗੋਂ ਤਨੀ ਤਲਵਾਰ ਦੇ ਵੈਰੀਆਂ ਤੇ ਟੁੱਟ ਪਏ ਦੋਵਾਂ ਤੇ ਰਾਜਾਂ ਨਾਲ ਤਲੀ ਤੇ ਟਕਾਲੀਆਂ ਹੁਣ ਕੁਰਬਾਨ ਦੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਹੋ ਤੜਾ ਤੜ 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 ਤੋਪ ਚੱਲੀਆਂ ਧਰਤੀ ਕੰਬਾਣ ਦੀ ਤੜਾ ਤੜ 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 ਤੋਪ ਚੱਲੀਆਂ ਧਰਤੀ ਕੰਬਾਣ ਦੀ ਰੈਕਲੇ ਜੰਬੂਰੇ ਤੇ ਮਸ਼ੀਨਾਂ ਖਲੀਆਂ ਅੱਗ ਪਰਸਾਣ ਦੀ ਉਹ ਚੱਲਦੇ ਤਮਾਚੇ ਦਗਣੇ ਦੁਨਾਲੀਆਂ ਲੱਗੀ ਝੜੀ ਆਣ ਦੀ ਯੋਧਿਆਂ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਯੋਧਿਆਂ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਹੋ ਨਿਕਲਦੇ ਨੇ ਤੀਰ ਪੱਥਿਆਂ ਚੋਂ ਛੂਕਦੇ ਨਾਗ ਜਿਉ ਪਟਾਰੀ ਚੋਂ ਨਿਕਲਦੇ ਨੇ ਤੀਰ ਪੱਥਿਆਂ ਚੋਂ ਛੂਕਦੇ ਨਾਗ ਜਿਉ ਪਟਾਰੀ ਚੋਂ ਬਿਨ ਜਾਂਦੇ ਦਿਲ ਨੈਣ ਜਿਉ ਮਲੂਕਦੇ ਚਾਤੀ ਮਾਰ ਬਾਰੀ ਚੋਂ ਹੋ ਜਿੰਨੇ ਇੱਕ ਵਾਰ ਨਜ਼ਰਾ ਮਲਾਰੀਆਂ ਦੇ ਦੇ ਪ੍ਰਾਣ ਜੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਦੀ ਫਟ ਪੈਣ ਤਲਵਾਰਾਂ ਦੇ ਸੱਟ ਜਿਉ ਮੈਦਾਨ ਦੀ ਸਿੰਘਾਂ ਲਾਏ ਖਾਣ ਵੈਰੀਆਂ ਹਜ਼ਾਰਾਂ ਦੇ ਤਾਰ ਲਈ ਮੁਕਾਣ ਦੀ ਉਹ ਪੁੱਤ ਨਾਲ ਰੂਹਾਂ ਤੋੜੀਆਂ ਪਿਆਲੀਆਂ ਭੌਰ ਉੱਡੇ ਜਾਣ ਜੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਯੋਧਿਆਂ ਨੂੰ ਯੁੱਧ ਚੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਹੋ ਹੋਲੀਆਂ ਚ ਜਿਵੇਂ ਖੇਡਣ ਗੁਲਾਲ ਜੀ ਬਿਰਜ ਦੀਆਂ ਨਾਰੀਆਂ ਹੋਲੀਆਂ ਚ ਜਿਵੇਂ ਖੇਡਣ ਗੁਲਾਲ ਜੀ ਬਿਰਜ ਦੀਆਂ ਨਾਰੀਆਂ ਕਰ ਦਿੱਤੀ ਧਰਤੀ ਲਹੂ ਨਾ ਲਾਲ ਜੀ ਦੇਖਦੇ ਖਡਾਰੀਆਂ ਉਹ ਸ਼ਾਗੀਆਂ ਨੇ ਵੇਖ ਅੰਦਰ ਤੇ ਲਾਲੀਆਂ ਹੋਇਆ ਲਹੂ ਰਹਾਣ ਜੀ ਯੋਧਿਆਂ ਨੂੰ ਯੁੱਧ ਚ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਯੋਧਿਆਂ ਨੂੰ ਯੁੱਧ ਚ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਸੀਤਲਾ ਸਰੀਰ ਨੁਛਦੇ ਹਜ਼ਾਰਾਂ ਦੇ ਸੀਤਲਾ ਸਰੀਰ ਨੁਛਦੇ ਹਜ਼ਾਰਾਂ ਦੇ ਦੁੰਬੇ ਕੁਰਬਾਨੀ ਦੇ ਬਾਗਰੇ ਖੂਨ ਵਾਂਗਰਾ ਚਲਾਰਾਂ ਦੇ ਮੰਦਰ ਭਵਾਨੀ ਦੇ ਪਰ ਪਰ ਪੀਵੇ ਲਾਉਂਦੀਆਂ ਪਿਆਲੀਆਂ ਕਾਲ ਭਗਵਾਨ ਜੀ ਯੋਧਿਆਂ ਨੂੰ ਯੁੱਧ ਕੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਯੋਧਿਆਂ ਨੂੰ ਯੁੱਧ ਕੇ ਚੜ੍ਹਨ ਲਾਲੀਆਂ ਬਾਜੀ ਨਸੇ ਜਾਣ ਜੀ ਹੋ ਬਾਜੀ ਨਸੇ ਜਾਣ ਜੀ 28 ਅਪ੍ਰੈਲ ਸਨ 1837 ਨੂੰ ਸਵੇਰ ਦੀ ਇਹ ਜੰਗ ਸ਼ੁਰੂ ਹੋਈ ਦੁਪਹਿਰ ਤੱਕ ਲਾਸ਼ਾਂ ਦੇ ਢੇਰ ਲੱਗ ਗਏ ਜਿੱਧਰ ਵੇਖੋ ਮੁਰਦਿਆਂ ਦੀ ਹਾਏ ਹੋਏ ਫੱਟੜਾਂ ਦੀ ਹਾਏ ਹੋਏ ਕੱਟੀਆਂ ਹੋਈਆਂ ਬਾਹਾਂ ਲੱਤਾਂ ਮੈਦਾਨੇ ਜੰਗ ਵਿੱਚ ਖਿਲਰੀਆਂ ਪਈਆਂ ਸਨ ਦੋਵੇਂ ਜਰਨੈਲ ਅੱਜ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਆਪੋ ਆਪਣੀ ਕੌਮ ਦੀ ਇੱਜ਼ਤ ਦੀ ਬਹਾਲੀ ਵਾਸਤੇ ਉਹ ਖੂਨ ਦੀ ਹੋਲੀ ਖੇਡ ਰਹੀਆਂ ਸਨ ਦਿਨ ਢਲਣਾ ਸ਼ੁਰੂ ਹੋ ਗਿਆ ਸਾਰਾ ਦਿਨ ਤੋਪਾਂ ਅੱਗ ਬਰਸਾਉਂਦੀਆਂ ਰਹੀਆਂ ਸ਼ਾਮ ਪੈਣ ਤੱਕ ਜਿਹੜੀ ਸਾਹਮਣੀ ਬਾਈ ਕਿਲ੍ਹਾ ਜਮਰੌਦ ਦੀ ਸੀ ਉਸ ਵਿੱਚ ਪਾਰ ਪੈ ਗਿਆ ਉਧਰੋਂ ਸੂਰਜ ਡੁੱਬ ਗਿਆ ਦੋਸਤ ਮੁਹੰਮਦ ਖਾਨ ਵਾਲੀਏ ਕਾਬਲ ਦਾ ਵੱਡਾ ਸ਼ਹਿਜ਼ਾਦਾ ਅਫਜ਼ਲ ਖਾਂ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਉਸ ਕਿਲ੍ਹੇ ਦੇ ਪਾੜ ਵੱਲ ਵਧੇ ਸੰਮੀ ਖਾਂ ਨੇ ਮਗਰੋਂ ਆਵਾਜ਼ ਮਾਰੀ ਉਹ ਅਫਜ਼ਲ ਖਾਂ ਕਿੱਧਰ ਚੱਲੇ ਸ਼ੇਰ ਦੇ ਘੋਰਨੇ ਵਿੱਚ ਯਾਦ ਰੱਖ ਹੱਥ ਪਾ ਕੇ ਕਦੇ ਕੋਈ ਵਾਪਸ ਜਿਉਂਦਾ ਨਹੀਂ ਆਇਆ ਤੂੰ ਜਿਸ ਪਾੜ ਵੱਲ ਵੱਧ ਰਿਹਾ ਹੈ ਉੱਥੇ ਮੌਤ ਉਡੀਕ ਰਹੀ ਹੈ
ਸਿੱਖਾਂ ਨਾਲ ਲੜਨਾ ਆਪਣੇ ਆਪ ਨਾਲ ਵੈਰ ਕਮਾਉਣ ਵਾਲੀ ਗੱਲ ਹੈ। ਅਫਜ਼ਲ ਖਾਨ ਨੇ ਗੱਲ ਸੁਣੀ, ਖਲੋ ਗਿਆ। ਉਸਨੇ ਕਿਹਾ, ਮੈਨੂੰ ਤੁਸਾਂ ਰੋਕ ਦਿੱਤਾ, ਨਹੀਂ ਤਾਂ ਮੈਂ ਇਸ ਪਾੜ ਤੇ ਹਮਲਾ ਕਰਕੇ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਸੀ। ਹੱਸ ਕੇ ਸੰਮੀ ਖਾਨ ਨੇ ਕਿਹਾ, ਕਾਕਾ ਤੂੰ ਮੈਦਾਨੇ ਜੰਗ ਵਿੱਚ ਸਿੱਖਾਂ ਦੇ ਹੱਥ ਨਹੀਂ ਵੇਖੇ, ਤੈਨੂੰ ਇਹਨਾਂ ਦੇ ਸੁਭਾਅ ਦਾ ਨਹੀਂ ਪਤਾ। ਸਿੱਖ 7 ਦਿਨਾਂ ਦਾ ਮੋਇਆ ਪਿਆ ਹੋਵੇ, ਉਹਦੇ ਸਿਰਾਣੇ ਜਾ ਕੇ ਦੁਸ਼ਮਣ ਉਸਨੂੰ ਵੰਗਾਰੇ ਤੋਂ ਉੱਠ ਕੇ ਲੜਨਾ ਪੈਂਦਾ ਹੈ? ਇਹ ਤੇ 1000 ਸੂਰਮਾ ਜੇ ਇਸ ਕਿਲੇ ਵਿੱਚ ਬੈਠਾ ਹੈ, ਉਹ ਕਿਵੇਂ ਤੈਨੂੰ ਕਿਲੇ ਉੱਤੇ ਵਧਣ ਦੇਵੇਗਾ? ਹਾਂ, ਇੱਕ ਤਰੀਕਾ ਹੈ ਕਿ ਸਾਨੂੰ ਕੰਮ ਲੈਣਾ ਚਾਹੀਦਾ ਵਾਰਫੇਅਰ ਤੋਂ, ਲੜਾਈ ਦੇ ਤਰੀਕਿਆਂ ਤੋਂ। ਅਸੀਂ ਇਸ ਕਿਲੇ ਨੂੰ ਚਫੇਰਿਓਂ ਘੇਰਿਆ ਹੋਇਆ, ਸਿੱਖਾਂ ਨੂੰ ਨਾ ਮਦਦ ਆ ਸਕਦੀ ਹੈ, ਨਾ ਗੋਲਾ ਬਰੂਦ ਪਹੁੰਚ ਸਕਦਾ, ਨਾ ਫੌਜ ਆ ਸਕਦੀ ਹੈ। ਇਹ ਕਿੰਨੇ ਕੁ ਦਿਨ ਤੱਕ ਭੁੱਖੇ ਧਿਆਏ ਸਾਡੇ ਮੁਕਾਬਲੇ ਤੇ ਖੜੇ ਰਹਿਣਗੇ? 2 ਨਹੀਂ 4 ਦਿਨ ਨੂੰ ਇਕੱਲਾ ਫਤਿਹ ਹੋ ਜਾਏਗਾ। ਅਫਜ਼ਲ ਖਾਨ ਨੇ ਸੰਮੀ ਖਾਨ ਦੀ ਗੱਲ ਸੁਣ ਕੇ ਆਪਣਾ ਘੋੜਾ ਵਾਪਸ ਮੋੜ ਲਿਆ। ਆਓ ਜ਼ਰਾ ਅੰਦਰ ਚੱਲੀਏ, ਕਿਲੇ ਵਿੱਚ ਕੀ ਹੋ ਰਿਹਾ। ਲੜਾਈ ਬੰਦ ਹੋ ਗਈ। ਉਸ ਜ਼ਮਾਨੇ ਦੀ ਇਹ ਰਵਾਇਤ ਸੀ ਕਿ ਸੂਰਜ ਡੁੱਬਣ ਤੋਂ ਬਾਅਦ ਲੜਾਈਆਂ ਖਤਮ ਹੋ ਜਾਂਦੀਆਂ ਸਨ। ਅਗਲੇ ਦਿਨ ਫਿਰ ਝੰਡੇ ਨਿਕਲਦੇ ਸਨ, ਅਗਲੇ ਦਿਨ ਫਿਰ ਧੌਂਸੇ ਨਗਾਰੇ ਖੜਕਦੇ ਸਨ, ਜੰਗ ਫਿਰ ਸ਼ੁਰੂ ਹੁੰਦਾ ਸੀ। ਰਾਤ ਪੈ ਗਈ। ਸਰਦਾਰ ਮਹਾਂ ਸਿੰਘ ਨੇ 800 ਜਿਉਂਦੇ ਸਿੰਘਾਂ ਨੂੰ, 200 ਸਿੰਘ ਸ਼ਹੀਦ ਹੋ ਚੁੱਕੇ ਸਨ, ਆਪਣੇ ਸਾਹਮਣੇ ਸੱਦਿਆ। ਉਸਨੇ ਆਖਿਆ, ਸੂਰਬੀਰ ਖਾਲਸਾ ਜੀ, ਅੱਜ ਸਾਰੇ ਪੰਜਾਬ ਦੀ, ਅੱਜ ਸਾਰੀ ਖਾਲਸਾ ਕੌਮ ਦੀ ਇੱਜ਼ਤ ਸਾਡੇ ਹੱਥਾਂ ਵਿੱਚ ਹੈ। ਅੱਜ ਅਸਾਂ ਆਪਣੀਆਂ ਜਾਨਾਂ ਵਾਰ ਕੇ ਵੀ ਖਾਲਸਾ ਕੌਮ ਦੀ ਆਨ ਸ਼ਾਨ ਨੂੰ ਕਾਇਮ ਰੱਖਣਾ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਉਹਨਾਂ ਚਿਰ ਤੱਕ ਦੁਸ਼ਮਣ ਖਾਲਸੇ ਦੇ ਕਿਲੇ ਵਿੱਚ ਕਦਮ ਨਹੀਂ ਰੱਖ ਸਕੇਗਾ। ਸਾਡਾ ਦਾਈਆ ਸਾਡੀ ਜ਼ਿੰਦਗੀ ਨਾਲ ਹੈ, ਸਾਡਾ ਦਾਈਆ ਸਾਡੇ ਸਿਰਾਂ ਨਾਲ ਹੈ। ਇਸ ਵੇਲੇ ਮੇਰੇ ਸਾਹਮਣੇ ਸਰਦਾਰ ਮਹਾਂ ਸਿੰਘ ਨੇ ਕਿਹਾ, 2 ਵੱਡੇ ਕੰਮ ਹਨ। ਸਭ ਤੋਂ ਪਹਿਲਾਂ ਕੋਈ ਸੂਰਮੇ ਉੱਠੋ ਜਿਹੜੇ ਇਸ ਪਾੜ ਵਿੱਚ ਰੇਤ ਦੀਆਂ ਬੋਰੀਆਂ ਭਰ ਕੇ ਇਸ ਕੰਧ ਨੂੰ ਫੇਰ ਕਾਇਮ ਕਰ ਦੇਣ, ਤੇ ਦੂਸਰਾ ਮੇਰੇ ਸਾਹਮਣੇ ਇੱਕ ਕੰਮ ਹੈ, ਸਰਦਾਰ ਹਰੀ ਸਿੰਘ ਨਲੂਆ ਪੇਸ਼ਾਵਰ ਵਿੱਚ ਇੱਥੋਂ 10-12 ਕੋਹ ਪਿੱਛੇ, ਇੱਥੋਂ ਦੀ ਲੜਾਈ ਦਾ ਉਸ ਜਰਨੈਲ ਨੂੰ ਕੋਈ ਪਤਾ ਨਹੀਂ, ਉਸਨੂੰ ਇਤਲਾਹ ਪਹੁੰਚਾਉਣੀ ਮੇਰਾ ਪਰਮ ਧਰਮ ਹੈ, ਮੇਰੀ ਡਿਊਟੀ ਹੈ, ਮੇਰੀ ਜ਼ਿੰਮੇਵਾਰੀ ਹੈ। ਇਸੇ ਤਰ੍ਹਾਂ ਮੈਂ ਸ਼ੇਰੇ ਪੰਜਾਬ ਨੂੰ ਵੀ ਇਤਲਾਹ ਦੇਣੀ ਚਾਹੁੰਦਾ। ਹੁਣ ਮਸਲਾ ਸਭ ਤੋਂ ਵੱਡਾ ਇਹ ਹੈ ਕਿ ਦੁਸ਼ਮਣ ਦੇ ਘੇਰੇ ਵਿੱਚ ਅਸੀਂ ਘਿਰੇ ਹੋਏ ਹਾਂ, ਕੌਣ ਜਾ ਕੇ ਚਿੱਠੀ ਦੇਵੇ ਸਰਦਾਰ ਹਰੀ ਸਿੰਘ ਨਲੂਏ ਨੂੰ, ਕੌਣ ਜਾ ਕੇ ਖਬਰ ਦੇਵੇ ਕਿ ਸਰਦਾਰ ਹਰੀ ਸਿੰਘ ਆ, ਤੇਰਾ ਕਿਲਾ ਅੱਜ ਦੁਸ਼ਮਣ ਦੇ ਕਬਜ਼ੇ ਵਿੱਚ ਆਉਣ ਦਾ, ਦੁਸ਼ਮਣ ਆਪਣੇ ਕਬਜ਼ੇ ਵਿੱਚ ਲੈਣ ਦਾ ਚਾਰਾ ਕਰ ਰਿਹਾ, ਆਪਣੇ ਕਿਲੇ ਨੂੰ ਬਚਾਉਣ ਵਾਸਤੇ ਆਪਣੀ ਮਦਦ ਦੇ। ਸਾਰਿਆਂ ਸਿੱਖਾਂ ਨੇ, ਸਾਰਿਆਂ ਸਿਪਾਹੀਆਂ ਨੇ ਸਰਦਾਰ ਦੀ ਇਹ ਗੱਲ ਸੁਣੀ, ਕਈ ਯੋਧੇ ਉੱਠ ਕੇ ਤਿਆਰ ਹੋ ਗਏ। ਇਹਨਾਂ ਚਿਰਾਂ ਨੂੰ ਇੱਕ ਬੀਬੀ ਉੱਠੀ, ਉਹਨੇ ਗਲ ਵਿੱਚ ਪੱਲਾ ਪਾ ਕੇ ਸਰਦਾਰ ਦੇ ਸਾਹਮਣੇ ਕੁਝ ਬਚਨ ਇਸ ਤਰ੍ਹਾਂ ਬੀਬੀ ਹਰਸ਼ਰਨ ਕੌਰ ਨੇ ਕਹੇ। ਹਰਸ਼ਰਨ ਕੌਰ ਨੇ ਆਖਿਆ, ਖਾਲਸਾ ਜੀ ਹੋ, ਇਸ ਸੇਵਾ ਨੂੰ ਤੋੜ ਚੜਾਵਾਂਗੀ ਮੈਂ, ਉਸ ਤੀਨ ਚਾਹੀਏ ਇੱਕ ਜੱਤ ਵਾਲਾ, ਉਹਨੂੰ ਪਾ ਕੇ ਭੇਸ ਵਟਾਵਾਂਗੀ ਮੈਂ।
ਪਹੁੰਚ ਗਈ ਤੇ ਤੋਪ ਚਲਵਾਵਾਂਗੀ ਮੈਂ। ਤਨ ਤਨ ਦਰਬਾਰ ਵਿੱਚ ਹੋਣ ਲੱਗ ਪਈ ਜਦੋਂ ਆਖਿਆ ਚਿੱਠੀ ਬਚਾਵਾਂਗੀ ਮੈਂ। ਬੀਬੀ ਹਰਸ਼ਰਨ ਕੌਰ ਖਾਲਸੇ ਦੀ ਇਸ ਫੌਜ ਵਿੱਚੋਂ ਉੱਠ ਖਲੋਤੀ, ਬੇਨਤੀ ਕੀਤੀ, ਵੀਰ ਜੀ ਇਹ ਸੇਵਾ ਮੈਨੂੰ ਬਖਸ਼ੋ। ਬਾਪੂ ਜੀ ਨੂੰ ਚਿੱਠੀ ਪਹੁੰਚਾਉਣੀ ਇਹ ਮੇਰੀ ਜ਼ਿੰਮੇਵਾਰੀ ਰਹੀ। ਕੁਝ ਮਰਦ ਵਿੱਚੋਂ ਉੱਠ ਕੇ ਕਹਿਣ ਲੱਗੇ, ਨਹੀਂ ਇਹ ਕਿਵੇਂ ਹੋ ਸਕਦਾ, ਅਸੀਂ ਘਿਰੇ ਹੋਏ ਹਾਂ ਚਾਰ ਚੁਫੇਰਿਓਂ ਤੇ ਧੀਆਂ ਭੈਣਾਂ ਕੌਮ ਦੀ ਇੱਜ਼ਤ ਹੁੰਦੀਆਂ ਹਨ। ਬੀਬੀ ਹਰਸ਼ਰਨ ਕੌਰ ਤੋਂ ਦੁਸ਼ਮਣ ਦੇ ਕਾਬੂ ਆ ਗਈ, ਖਾਲਸੇ ਦੀ ਆਨ ਸ਼ਾਨ ਨੂੰ ਵੱਟਾ ਲੱਗ ਜਾਏਗਾ। ਸਾਡੇ ਹੁੰਦਿਆਂ ਇਹ ਸੇਵਾ ਤੂੰ ਨਹੀਂ ਕਰ ਸਕਦੀ। ਰੋਹ ਭਰੀ ਬੀਬੀ ਹਰਸ਼ਰਨ ਕੌਰ ਨੇ ਕਿਹਾ, ਕਿਉਂ ਮੈਂ ਕਿਉਂ ਨਹੀਂ ਇਹ ਸੇਵਾ ਕਰ ਸਕਦੀ? ਮੈਂ ਪੁੱਛਣਾ ਚਾਹੁੰਦੀ ਹਾਂ, ਤੁਸੀਂ ਅੰਮ੍ਰਿਤਧਾਰੀ ਗੁਰੂ ਖਾਲਸੇ ਹੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਸਤਿਕਾਰਯੋਗ ਬਾਪੂ ਸਰਦਾਰ ਹਰੀ ਸਿੰਘ ਨੇ ਆਪਣੇ ਹੱਥਾਂ ਨਾਲ ਦਿੱਤੀ ਸੀ। ਮੈਂ ਸਿੰਘਣੀ ਨਹੀਂ ਹਾਂ। ਜੇ ਸਤਿਗੁਰੂ ਦਾ ਤੁਸਾਂ ਅੰਮ੍ਰਿਤ ਛਕਿਆ, ਮੈਨੂੰ ਉਹ ਛਕਾਇਆ ਸੀ ਜਾਂ ਮੇਰੇ ਲਈ ਕੋਈ ਹੋਰ ਤਿਆਰ ਕੀਤਾ ਗਿਆ ਸੀ? ਕੋਈ ਜਵਾਬ ਨਹੀਂ ਸੀ ਬੀਬੀ ਹਰਚਰਨ ਕੌਰ ਦਾ ਇਸ ਸਵਾਲ ਦਾ। ਸਰਦਾਰ ਮਹਾਂ ਸਿੰਘ ਨੇ ਆਖਿਆ, ਬੇਟਾ ਅੰਮ੍ਰਿਤ ਉਹੀ ਛਕਾਇਆ ਜਾਂਦਾ ਹਰ ਇੱਕ ਨੂੰ, ਚਾਹੇ ਕੋਈ ਬੀਬੀ ਹੋਵੇ ਚਾਹੇ ਕੋਈ ਸਿੱਖ ਹੋਵੇ, ਦਾਤ ਉਹੀ ਮਿਲਦੀ ਹੈ ਪਰਮੇਸ਼ਰ ਦੇ ਦਰਬਾਰ ਵਿੱਚੋਂ। ਸਾਨੂੰ ਤੇਰੀ ਬਹਾਦਰੀ ਉੱਤੇ ਕੋਈ ਸ਼ੱਕ ਨਹੀਂ, ਤੇਰੇ ਹੌਸਲੇ ਦੀ ਦਾਤ ਦਿੰਦੇ ਹਾਂ, ਗੁਰੂ ਪੰਥ ਦੀ ਸੇਵਾ ਦਾ ਚਾਅ ਸਾਨੂੰ ਤੇਰੇ ਵਿੱਚੋਂ ਦਿਸਦਾ ਹੈ। ਪਰ ਫਿਰ ਵੀ ਕੋਈ ਸਿੰਘ ਗਿਆ, ਪਕੜਿਆ ਗਿਆ, ਸ਼ਹੀਦ ਹੋ ਜਾਏਗਾ, ਕੋਈ ਬਾਤ ਨਹੀਂ, ਲੇਕਿਨ ਬੇਟਾ ਅਗਰ ਦੁਸ਼ਮਣ ਦੇ ਤੂੰ ਕਾਬੂ ਆ ਗਈ, ਕੌਮ ਦਾ ਸਨਮਾਨ ਘਾਟੇ ਵਿੱਚ ਚਲਾ ਜਾਏਗਾ, ਹੋਰ ਬਾਤ ਕੋਈ ਨਹੀਂ। ਉਹਨੇ ਕਿਹਾ, ਭਰੋਸਾ ਰੱਖੋ ਬਾਜਾਂ ਵਾਲੇ ਸਤਿਗੁਰੂ ਤੇ, ਮੈਂ ਉਸ ਦੀ ਬੀਰਾਂਗਣ ਸਪੁੱਤਰੀ ਆਪਣੇ ਬਾਪੂ ਸਤਿਕਾਰਯੋਗ ਸਰਦਾਰ ਹਰੀ ਸਿੰਘ ਨੂੰ ਚਿੱਠੀ ਪਹੁੰਚਾਉਣ ਵਾਸਤੇ ਮੈਂ ਜਾਵਾਂਗੀ। ਇਹ ਬੀਬੀ ਹਰਚਰਨ ਕੌਰ ਦਾ ਜਨਮ ਇੱਕ ਹਿੰਦੂ ਘਰਾਣੇ ਵਿੱਚ ਹੋਇਆ। ਫਰੰਟੀਅਰ ਦੇ ਇਲਾਕੇ ਵਿੱਚ ਇਸ ਦੀ ਸ਼ਾਦੀ ਹੋਈ। ਜਦੋਂ ਇਹਦਾ ਡੋਲਾ ਜਾ ਰਿਹਾ ਸੀ, ਮਿਚਨੀ ਦੇ ਜ਼ਾਲਮ ਹਾਕਮ ਦੀ ਨਿਗਾਹ ਪਿਆ ਡੋਲਾ, ਉਹਨੇ ਧੱਕੇ ਨਾਲ ਇਹ ਡੋਲਾ ਚੁਕਵਾ ਕੇ ਆਪਣੇ ਮਹਿਲਾਂ ਵਿੱਚ ਭੇਜ ਦਿੱਤਾ। ਬੀਬੀ ਹਰਸ਼ਰਨ ਕੌਰ ਨੂੰ ਮਿਚਨੀ ਦੇ ਪਠਾਨ ਨੇ ਆਪਣੇ ਘਰੀ ਪਾ ਲਿਆ। ਰੋਂਦੇ ਹੋਏ ਹਿੰਦੂ ਉਸ ਵੇਲੇ ਗਵਰਨਰ ਸਨ ਸਰਦਾਰ ਹਰੀ ਸਿੰਘ ਨਲੂਆ ਪੇਸ਼ਾਵਰ ਦੇ, ਉਹਦੀ ਸੇਵਾ ਵਿੱਚ ਹਾਜ਼ਰ ਹੋਏ। ਤਾਂ ਹੀ ਮਾਰ ਕੇ ਆਖਿਆ, ਸਰਦਾਰ ਜੀ ਅਸੀਂ ਮਾਰੇ ਗਏ, ਅਸੀਂ ਲੁੱਟੇ ਗਏ, ਸਾਡੀ ਇੱਜ਼ਤ ਨਹੀਂ ਰਹੀ। ਸਰਦਾਰ ਨੇ ਕਿਹਾ, ਗੱਲ ਦੱਸੋ ਕੀ ਗੱਲ ਹੈ, ਕੀ ਮਾਜਰਾ ਕੀ ਹੈ? ਉਹਨਾਂ ਨੇ ਕਹਾਣੀ ਸੁਣਾਈ। ਸਰਦਾਰ ਸਾਹਿਬ ਨੇ ਪੁੱਛਿਆ, ਤੁਸੀਂ ਕਿੰਨੇ ਜਣੇ ਸੀ ਤੇ ਦੁਸ਼ਮਣ ਕਿੰਨੇ ਜਣੇ ਸਨ? ਇੱਕ ਵਿੱਚੋਂ ਰੋਂਦੀ ਜੀ ਆਵਾਜ਼ ਵਾਲਾ ਕਹਿਣ ਲੱਗਾ, ਮਹਾਰਾਜ ਕੀ ਦੱਸੀਏ, 6-7 ਪਠਾਨ ਅਸਮਾਨ ਤੱਕ ਲੱਗੇ ਹੋਏ ਸਿਰ ਉਹਨਾਂ ਦੇ, ਸਾਬਤ ਸਾਬਤ ਦੁੰਬੇ ਖਾ ਜਾਣ ਵਾਲੇ, ਉਹ 6-7 ਸਨ। ਸਰਦਾਰ ਹਰੀ ਸਿੰਘ ਨੇ ਆਖਿਆ, ਤੁਸੀਂ ਕਿੰਨੇ ਕੁ ਸੀ? ਮਰਦੀ ਜੀ ਆਵਾਜ਼ ਨਾਲ ਇੱਕ ਨੇ ਆਖਿਆ, ਅਸੀਂ ਵੀ 50-60 ਮੂਰਤੀਆਂ ਹੈਗੀਆਂ ਸਨ। ਜਿਸ ਵੇਲੇ ਸਰਦਾਰ ਹਰੀ ਸਿੰਘ ਨੇ ਸੁਣਿਆ, ਅੱਗ ਲੱਗ ਉੱਠੀ, ਕਹਿੰਦਾ, ਬੇੜਾ ਤਾਂ ਗਰਕ ਹੋਇਆ ਜੇ ਤੁਸੀਂ ਮੂਰਤੀਆਂ ਸੀ, ਤੁਸੀਂ 50-60 ਦੇ ਦੁਸ਼ਮਣ 6-7 ਤੇ ਤੁਹਾਡੀ ਇੱਜ਼ਤ ਖੋ ਕੇ ਉਹ ਮਹਿਲਾਂ ਵਿੱਚ ਜਾ ਵੜਿਆ ਤੇ ਤੁਸੀਂ ਚੁੱਪ ਕਰਕੇ ਆ ਗਏ। ਮੇਰਾ ਜੀ ਕਰਦਾ ਤੁਹਾਨੂੰ ਤਲਵਾਰ ਦੇ ਘਾਟ ਲਗਾ ਦਿਆਂ, ਲੇਕਿਨ ਤੁਸੀਂ ਸ਼ਰਨ ਆਏ ਹੋ। ਖਾਲਸਾ ਪੰਥ ਆਪਣੇ ਆਏ ਸ਼ਰਨਾਗਤਾਂ ਨੂੰ ਹਮੇਸ਼ਾ ਮਾਨ ਸਨਮਾਨ ਦਿੰਦਾ ਹੈ। ਹੁਕਮ ਦਿੱਤਾ, 100 ਸਿੰਘ ਲੈ ਕੇ ਤਿਆਰ ਸਰਦਾਰ ਹਰੀ ਸਿੰਘ ਨਲੂਆ ਮਿਚਨੀ ਤੇ ਜਾ ਪਿਆ। ਪਠਾਨ ਨੂੰ ਖਿੱਚ ਕੇ ਮੈਦਾਨ ਵਿੱਚ ਲਿਆਂਦਾ, ਕਤਲ ਕੀਤਾ, ਔਰ ਉਹ ਵੀਰ ਸਪੁੱਤਰੀ ਜਿਹੜੀ ਸਰਦਾਰ ਹਰੀ ਸਿੰਘ ਨੇ ਮੁੜ ਕੇ ਆਪਣੀ ਧਰਮ ਦੀ ਧੀ ਬਣਾਈ, ਇਹੋ ਬੀਬੀ ਹਰਚਰਨ ਕੌਰ ਸੀ, ਇਸ ਨੂੰ ਲਿਆਂਦਾ। ਕਹਿਣ ਲੱਗੇ ਸਰਦਾਰ ਹਰੀ ਸਿੰਘ ਜੀ, ਉਹਨਾਂ ਨੂੰ ਕਹਿਣ ਲੱਗੇ ਕਿ ਲੈ ਜਾਓ, ਤੁਹਾਡੀ ਲੜਕੀ ਛੁਡਾ ਕੇ ਲਿਆਂਦੀ ਹੈ, ਤੁਹਾਡੀ ਨੂੰਹ ਛੁਡਵਾ ਲਿਆਂਦੀ।
ਬੀਬੀ ਹਰਸ਼ਰਨ ਕੌਰ ਨੇ ਕਿਹਾ ਇਹਨਾਂ ਬੇਗੈਰਤਾਂ ਨਾਲ ਮੈਂ ਜਾਣ ਵਾਸਤੇ ਤਿਆਰ ਨਹੀਂ। ਜਿਹੜੇ 50-60 ਹੁੰਦਿਆਂ ਹੋਇਆਂ ਮੇਰੀ ਇੱਜ਼ਤ ਦੀ ਰਾਖੀ ਨਹੀਂ ਕਰ ਸਕੇ, ਮੈਂ ਇਹਨਾਂ ਨਾਲ ਕਿਵੇਂ ਚਲੀ ਜਾਵਾਂ? ਸਤਿਕਾਰਯੋਗ ਪਿਤਾ ਜੀਓ, ਜੇ ਇਹਨਾਂ ਨਾਲ ਮੈਨੂੰ ਭੇਜਣਾ ਤੇ ਆਪਣੇ ਹੱਥੀ ਮੇਰਾ ਗਲ ਘੁੱਟ ਦਿਓ, ਮਰ ਜਾਣਾ ਬਿਹਤਰ ਹੈ, ਤੇ ਨਹੀਂ ਤੇ ਆਪਣੇ ਚਰਨਾਂ ਵਿੱਚ ਰਹਿ ਕੇ ਆਪਣੇ ਵੀਰਾਂ ਦੀ ਸੇਵਾ ਕਰਨ ਦਾ ਮੈਨੂੰ ਮਾਣ ਬਖਸ਼ੋ। ਸਰਦਾਰ ਹਰੀ ਸਿੰਘ ਨੇ ਜਦੋਂ ਬੀਬੀ ਹਰਸ਼ਰਨ ਕੌਰ ਨੂੰ ਅੰਮ੍ਰਿਤ ਛਕਾ ਕੇ ਇਹਦਾ ਨਾਂ ਹਰਸ਼ਰਨ ਕੌਰ ਰੱਖਿਆ, ਇਹਦਾ ਦ੍ਰਿੜ ਵਿਸ਼ਵਾਸ ਵੇਖ ਕੇ ਫਿਰ ਇਹ ਚਮਰੌਤ ਦੇ ਕਿਲ੍ਹੇ ਵਿੱਚ ਸਰਦਾਰ ਮਹਾਂ ਸਿੰਘ ਅਤੇ ਉਹਦੇ ਸਾਥੀ ਸਿੱਖ ਸਰਦਾਰਾਂ ਦੀ ਭੈਣ ਬਣ ਕੇ ਸੇਵਾ ਕਰਦੀ ਰਹੀ। ਅੱਜ ਇਸ ਨੇ ਆਖਿਆ ਕਿ ਮੈਨੂੰ ਇਹ ਸੇਵਾ ਬਖਸ਼ੋ, ਮੈਂ ਸਤਿਕਾਰਯੋਗ ਬਾਪੂ ਜੀ ਕੋਲ ਜਾ ਕੇ ਜਮਰੌਤ ਦੀ ਹੋਈ ਲੜਾਈ ਦੀ ਖਬਰ ਪਹੁੰਚਾਉਣੀ ਆ। ਬੀਬੀ ਨੇ ਪੋਸਤੀਨ ਦਾ ਕੋਟ ਪਾ ਕੇ ਫਰ ਵਾਲਾ ਚਿੱਠੀ ਲੈ ਕੇ ਆਪਣੇ ਵੀਰ ਸਰਦਾਰ ਮਹਾਂ ਸਿੰਘ ਕੋਲੋਂ ਜਮਰੌਤ ਤੋਂ ਤੁਰੀ ਹੋਈ ਇਹ ਪੇਸ਼ਾਵਰ ਰਾਤੋ ਰਾਤ ਕਿਵੇਂ ਪਹੁੰਚੀ ਸਰਵਣ ਕਰੋ। ਹਰਸ਼ਰਨ ਕੌਰ ਪਹੁੰਚ ਗਈ ਸੰਕੇਤ ਦੇਣ ਵਾਸਤੇ ਸਰਦਾਰ ਮਹਾਂ ਸਿੰਘ ਨੂੰ ਕਿ ਮੈਂ ਸਰਦਾਰ ਹਰੀ ਸਿੰਘ ਕੋਲ ਪਹੁੰਚ ਗਈ ਹਾਂ। ਉਸਨੇ ਜਾਨਸਰ ਤੋਪ ਦਾ ਫਾਇਰ ਕਰਵਾਇਆ, ਇਹ ਸੰਕੇਤ ਸੀ, ਇਹ ਨਿਸ਼ਾਨੀ ਸੀ। ਸਰਦਾਰ ਮਹਾਂ ਸਿੰਘ ਨੂੰ ਤਸੱਲੀ ਹੋ ਗਈ ਕਿ ਬੀਬੀ ਹਰਸ਼ਰਨ ਕੌਰ ਸਰਦਾਰ ਹਰੀ ਸਿੰਘ ਦੀ ਖਿਦਮਤ ਵਿੱਚ ਪਹੁੰਚ ਗਈ ਹੈ। ਉੱਠਿਆ ਸਰਦਾਰ ਹਰੀ ਸਿੰਘ, ਬਿਮਾਰ ਸੀ, ਬੁਖਾਰ ਚੜਿਆ ਹੋਇਆ ਸੀ। ਹਕੀਮ ਆਇਆ ਦੌੜਿਆ, ਉਸਨੇ ਆਖਿਆ ਸਰਦਾਰ ਸਾਹਿਬ ਕਿਧਰ ਤਿਆਰੀ ਕੀਤੀ ਹੈ? ਸਰਦਾਰ ਹਰੀ ਸਿੰਘ ਦੀਆਂ ਅੱਖਾਂ ਵਿੱਚ ਅੱਗ ਬਲ ਰਹੀ ਸੀ। ਉਸਨੇ ਕਿਹਾ ਵੈਦ ਜੀ, ਜਮਰੌਤ ਦੇ ਕਿਲ੍ਹੇ ਉੱਤੇ ਪਠਾਣਾ ਨੇ ਤਾਵਾ ਕਰ ਦਿੱਤਾ ਹੈ, ਬੜੀ ਵੱਡੀ ਫੌਜ ਦੇ ਵਿੱਚ ਸਰਦਾਰ ਮਾਨ ਸਿੰਘ ਘਿਰ ਗਏ। ਬੀਬੀ ਹਰਸ਼ਰਨ ਕੌਰ ਜਮਰੌਤ ਦੀ ਸਾਰੀ ਦਾਸਤਾਨ ਲੈ ਕੇ, ਸਾਰੀ ਜਾਣਕਾਰੀ ਲੈ ਕੇ ਮੇਰੇ ਕੋਲ ਪਹੁੰਚੀ ਹੈ। ਇਸ ਵੇਲੇ ਸਰਦਾਰ ਮਹਾਂ ਸਿੰਘ ਦੀ ਜ਼ਿੰਦਗੀ ਨੂੰ ਖਤਰਾ ਹੈ, ਮੈਂ ਆਪਣੀ ਇੱਥੋਂ ਦੀ ਛਾਉਣੀ ਵਿੱਚੋਂ ਫੌਜ ਲੈ ਕੇ ਜਮਰੌਤ ਜਾਣਾ ਚਾਹੁੰਦਾ ਹਾਂ। ਵੈਦ ਨੇ ਕਿਹਾ ਆਪ ਦਾ ਸਰੀਰ ਅਰੋਗ ਨਹੀਂ ਹੈ, ਆਪ ਪੰਥ ਦੀ ਅਮਾਨਤ ਹੋ,
खालसा कौम नूं तुहाडे ते बड़ियां वड्डियां उम्मीदां ते आसां हन। सरदार जी, मैं खुदा दा वास्ता, रब दा वास्ता पा के कहना कि तुसी ना जाओ। सरदार हरी सिंह ने हस के कहा, वैद जी, जिस पंथ नूं मेरे तो वड्डियां आसां हन, उस पंथ की खातर यह शरीर लग जाए तो हरी सिंह दे वड्डे पाग। उस प्यारे पंथ ने इज्जत दित्ती, मान दित्या है, सत्कार दित्ता है। खालसा फौजां दा मैं प्रधान सेनापति हाँ। अज कौम संकट विच है ते हरी सिंह चुप करके बैठा रहे, ये शरीर अज नहीं ते कल नूं खत्म हो जाएगा वैद जी। पर जे मेरे जीवदियां कदे सरदार महान सिंह ते शहीद हो गए और किला जमराव दुश्मन के कब्जे में चला गया, मेरे जीवदे रहने का कोई अर्थ नहीं रहेगा। ये कुछ कह के सरदार हरी सिंह उस वेले साईस नूं हुक्म दिता, उन्हें घोड़ा कस के सरदार दे सामने लिया। तो सरदार अपनी छाउणी वल फौजां नूं नाल लैण वास्ते घोड़े ते चढ़ के इउं रवाना होया। भाई घोड़े ते चढ़िया, सिर तो पैरां तीक और लोहे ना मड़िया,
दो तारा फौलाद का हथ खंडा फड़िया, जिन्हू कर कर मेहनत उस्तादा कढ़िया, जिदी पान बुझाई जहर विच रत मंगे सड़िया, उस एक तो दो कर छड़िया जो अगे अड़िया। सरदार हरी सिंह नलुआ बड़ी तेजी नाल छावनी च पहुंचा, अपनी फौज नू फौरन तैयारी का हुक्म दिता। 28 अप्रैल 1837 दी शाम पै चुकी सी, रात सिर ते सी। 29 अप्रैल दे अद्धी रात तो बाद तकरीबन 2 बज चुके सन। 10,000 फौज लैके सरदार हरी सिंह नलुआ जमरौत की हिफाजत वास्ते अपने मुठ्ठी पर योधिया नू नाल लैके समी खां का मुकाबला करन वास्ते इउं रवाना होया। जमरौत का राखा पेशावर विच्चों, जमरौत दे नेड़े एक किला बनाया सी, उसका नाम सी बुरज सरदार हरी सिंह। इस किले को पहुंच के सरदार हरी सिंह ने अपनी फौज के 3 हिस्से किते। एक हिस्सा सरदार निधान सिंह 5 हथे की कमान थले, दूसरा सरदार अमर सिंह खुरद मजीठिए की कमान थले, तीसरा हिस्सा सरदार हरी सिंह ने फौज का अपने अंडर रखे। उन्होंने तरतीब समझा दी,
दिन चढ़दे दा सूरज चढ़न तो पहला पहला सरदार हरी सिंह मैदान जंग विच पहुंचा। बीते दिन की लड़ाई सरदार महा सिंह ते सम्मी खां ने आरंभ की थी। अज की लड़ाई की शुरुआत खालसा फौज का प्रधान सेनापति हरी सिंह नलुआ करेगा। जदों सरदार हरी सिंह ने जकारे छड़े दुश्मन दे पास दी उदों ही शामत आ गई। उन्होंने कहा असीं समझदे सां सिखां नूं कितों मदद नहीं पहुंच सकती, ये रातों रात की भाणा बीत गया है, या खुदा हरी सिंह दे कोलों बचाउणा ये हुण तेरी रहमत तों बिना नहीं हो सकता। गाजी मैदान में डटे हुए सन। ये आखिरी फैसला कौन लड़ाई लड़ना चाहता है? अमीर दोस्त मोहम्मद खां वाली काबल, उसने गल कही सी कि ए पठानो तुसी गयूर ते बहादुर कौम दे वसनीक हो, तुसी पठाना दी लजपत हो, इन्हां सिखां ने नक विच साडे नकेल पा दित्ती है, लुट दा राह बंद कर दिता है, अपनी आखिरी किस्मत अजमाई करन वास्ते अपनियां जानां दी परवाह ना करदे होए जे जमरौद फतेह कर लिया पंजाब सिखां कोल खो लवांगे। पर अज सरदार हरी सिंह नलुआ मैदाने जंग विच सम्मी खां दे सामने जा खलोता। सम्मी खां नूं सरदार हरी सिंह ने कहा, सम्मी खां मैं भी बड़े चिर तों उड़ीकदा सां, कदों तेरा मेरा सामना होवेगा, आ मैदाने जंग विच कुछ करके विखा। एक मने सरदार हरी सिंह नलुआ, सामने जरनैल सम्मी खां एक दूसरे उत्ते वार कर लगे ने। सम्मी खां ललकार ललकार के सरदार हरी सिंह ते इउं वार कर रहा सी। बच्चे नूं लै जाओ, साडी सारे दी टेंशन खराब कर रहा है। प्यारा बच्चा सोहना लगता है, इस करके सारे दी तवज्जो इहदे वल चली जांदी है ते साडा मज़मून खराब होता है। Oh,
ਸਰਦਾਰ ਹਰੀ ਸਿੰਘ ਤੇ ਸੰਮੀ ਖਾਨ ਨੇ 3 ਵਾਰ ਕੀਤੇ। ਪਹਿਲਾ ਵਾਰ ਕੀਤਾ ਬਹਾਦਰ ਸਰਦਾਰ ਹਰੀ ਸਿੰਘ ਨੇ ਢਾਲ ਤੇ ਰੋਕਿਆ, ਦੂਸਰਾ ਫਿਰ ਵਾਰ ਕੀਤਾ ਸਰਦਾਰ ਨੇ ਫਿਰ ਢਾਲ ਡਾ ਦਿੱਤੀ। ਬਸ 2 ਵਾਰ ਕਰਕੇ ਸੰਮੀ ਖਾਨ ਦਾ ਦਿਲ ਅੰਦਰੋਂ ਹਿੱਲ ਗਿਆ। ਮਰਦੇ ਜੇ ਜੀ ਨਾਲ 3 ਵਾਰ ਕੀਤਾ ਉਹ ਸਰਦਾਰ ਦੀ ਢਾਲ ਤੱਕ ਵੀ ਨਹੀਂ ਅਪੜਿਆ। ਤੇ ਬੰਦਾ ਜਦੋਂ ਦਿਲ ਹਾਰ ਜਾਏ ਫਿਰ ਸਰੀਰ ਕਿਵੇਂ ਕਾਇਮ ਰਹੇ। ਸੰਮੀ ਖਾਨ ਨੇ ਆਪਣੇ ਘੋੜੇ ਦੀ ਵਾਗ ਪਵਾ ਕੇ ਦੌੜ ਜਾਣ ਵਿੱਚ ਹੀ ਆਪਣੀ ਜ਼ਿੰਦਗੀ ਦਾ ਬਚਾਅ ਸਮਝਿਆ। ਜਿਸ ਵੇਲੇ ਘੋੜੇ ਨੂੰ ਇਸ਼ਾਰਾ ਕੀਤਾ ਸਰਦਾਰ ਹਰੀ ਸਿੰਘ ਨੇ ਕਿਹਾ, ਇਉਂ ਨਹੀਂ, ਮਰਦ ਕਿਸੇ ਦੇ ਵਿਆਹ ਦਾ ਭਾਜੀ ਭੇਜਣ ਕਿਸੇ ਦੇ ਵਿਆਹ ਦੀ ਤੇ ਨੇਂਦਾ ਵੀ ਡੀਕ ਲੈਣਾ ਚਾਹੀਦਾ। ਤੂੰ 3 ਵਾਰ ਮੇਰੇ ਤੇ ਕੀਤੇ ਨੇ, ਆ ਸਿੰਘ ਦਾ 1 ਲਈ ਜਾ। ਫੈਸਲਾ ਕੁਨ ਵਾਰ ਕੀਤਾ, ਯਤਨ ਕੀਤਾ ਰੋਕਣ ਦਾ ਸੰਮੀ ਖਾਨ ਨੇ, ਲੇਕਿਨ ਨਾ ਰੋਕ ਸਕਿਆ। ਫੌਲਾਦ ਦਾ ਕੋਟ ਪਾਇਆ ਲੋਹੇ ਦਾ ਜ਼ਰਾ ਬਖਤਰ, ਜੇ ਕਿਤੇ ਜ਼ਰਾ ਬਖਤਰ ਨਾ ਹੁੰਦਾ ਸਰਦਾਰ ਹਰੀ ਸਿੰਘ ਦੀ ਤਲਵਾਰ ਸੰਮੀ ਖਾਨ ਸਮੇਤ ਘੋੜੇ ਦੇ ਵੜ ਦਿੰਦੀ। ਲੇਕਿਨ ਸਰਦਾਰ ਸਾਹਿਬ ਦੀ ਪਈ ਹੋਈ ਤਲਵਾਰ ਦੀ ਧਾਰ ਨੇ ਕੋਟ ਦਾ ਚੀਰ ਦਿੱਤਾ ਤੇ ਸਖਤ ਜ਼ਖਮੀ ਹੋ ਕੇ ਸੰਮੀ ਖਾਨ ਘੋੜੇ ਤੋਂ ਡਿੱਗ ਕੇ ਧਰਤੀ ਤੇ ਤੜਫਣ ਲੱਗਾ। ਤੇ ਫਿਰ ਗਿੜਗਿੜਾ ਕੇ ਕਿਹਾ, ਸਰਦਾਰ ਜੀ, ਮੈਂ ਖਾਲਸੇ ਦੀ ਸ਼ਰਨ ਹਾਂ। ਸਰਦਾਰ ਹਰੀ ਸਿੰਘ ਨੇ ਕਿਹਾ, ਫਿਕਰ ਨਾ ਕਰ, ਖਾਲਸਾ ਡਿੱਗਿਆ ਹੋਇਆ ਤੇ ਵਾਰ ਨਹੀਂ ਕਰਦਾ।
अपने नालदियां नूं कहा आवाज मार के समी खान ने सरदार ने जिंदगी बख्श दी हुण चुके लै जाओ। सरदार हरी सिंह पछां हटा के घोड़ा खलो गया, सिंघां दे दस्तियां नूं रोक दिता कि जख्मी समी खान ते कोई सिंह वार ना करे। पठाना ने जख्मी अपने जरनैल नूं चुकिया ते दौड़ पए। समी खान दा जख्मी होना सी, पठानी फौज दे पैर उखड़ गए ते सरदार हरी सिंह नलुए ने खालसा फौजन वंगार के आख्या खालसा जी एहो जी गब्बे वांड धरो, मुड़ के पठान दर्रा खैबर वल मूंह ना करन।
ਪਿੱਛੋਂ ਖਾਸੇ ਨੇ ਮਿਲ ਮਿਲ ਮਾਰੀਆਂ ਪਾੜ ਦਿੱਤੀ ਏ ਜਹਾਜ਼ ਵਾਲੀ ਦਾ ਕਿਆ ਮੋਗਨਾ ਨੂੰ ਹੁੰਦਾ ਮਹਿੰਦੀ ਲਾਉਣ ਦਾ ਕਿਆ ਮੋਗਨਾ ਨੂੰ ਹੁੰਦਾ ਮਹਿੰਦੀ ਲਾਉਣ ਦਾ ਜਮਰਾਤ ਦੇ ਮੈਦਾਨ ਵਿੱਚੋਂ ਦੁਸ਼ਮਣ ਦੌੜ ਗਿਆ। ਭੱਜਿਆ ਜਾਂਦਿਆਂ ਦਾ ਪਿੱਛਾ ਕਰਦਾ ਹੋਇਆ ਸਰਦਾਰ ਨਿਧਾਨ ਸਿੰਘ ਪੰਜ ਹੱਥਾਂ ਵਾਢ ਕਰਦਾ ਕਰਦਾ ਦੁਸ਼ਮਣ ਦੇ ਪਿੱਛੇ ਲੱਗ ਤੁਰਿਆ, ਦੂਰ ਤੱਕ ਨਿਕਲ ਗਿਆ। ਸਰਦਾਰ ਹਰੀ ਸਿੰਘ ਨੂੰ ਪਤਾ ਸੀ ਕਿ ਇਹਨਾਂ ਪਹਾੜਾਂ ਵਿੱਚ ਭੱਜੇ ਜਾਂਦੇ ਦੁਸ਼ਮਣ ਦੇ ਮਗਰ ਕਿਸੇ ਜਰਨੈਲ ਨੂੰ ਨਹੀਂ ਜਾਣਾ ਚਾਹੀਦਾ। ਉਹਨੂੰ ਖਿਆਲ ਆਇਆ ਕਿ ਨਿਧਾਨ ਸਿੰਘ ਤੇ ਦੁਸ਼ਮਣ ਦੇ ਨਰਗੇ ਵਿੱਚ ਫਸ ਕੇ ਕਿਤੇ ਸ਼ਹੀਦ ਨਾ ਹੋ ਜਾਏ। ਸਰਦਾਰ ਹਰੀ ਸਿੰਘ ਨੇ ਆਪਣਾ ਘੋੜਾ ਭਜਾਇਆ, ਆਪਣੇ ਸਾਥੀ ਫੌਜ ਦੇ ਸਿਪਾਹੀ ਲਏ ਔਰ ਉਹ ਦੂਰ ਤੱਕ ਸਰਦਾਰ ਨਿਧਾਨ ਸਿੰਘ ਨੂੰ ਭਾਲਦਾ ਹੋਇਆ ਉਹਨੂੰ ਬਚਾਉਣ ਵਾਸਤੇ ਮਗਰ ਚਲਾ ਗਿਆ। ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਹੈ, ਬੰਦਾ ਕੁਝ ਹੋਰ ਸੋਚਦਾ ਹੈ। ਜੇ ਬੰਦੇ ਦੇ ਸਾਰਾ ਕੁਝ ਵੱਸ ਹੋਵੇ, ਜਿੱਤ ਹਾਰ ਦੇ ਫੈਸਲੇ ਫਿਰ ਪਰਮਾਤਮਾ ਨਹੀਂ, ਫਿਰ ਬੰਦਾ ਖੁਦ ਕਰੇ। ਸਰਦਾਰ ਹਰੀ ਸਿੰਘ ਨਲੂਆ ਆਖਿਰਕਾਰ ਇੱਕ ਚਟਾਨ ਦੇ ਕੋਲ ਪਹੁੰਚਾ। ਉਹਦਾ ਚਟਾਨ ਦਾ ਨਾਂ ਹੈ ਸੁਰਕਮਰ, ਲਾਲ ਪੱਥਰ ਦੀ ਚਟਾਨ ਹੈ। ਸਰਦਾਰ ਹਰੀ ਸਿੰਘ ਉੱਥੇ ਖਲੋਤਾ ਹੋਇਆ ਸੀ ਜਾਂ ਪਿਛਲੇ ਬੰਨਿਓ ਇੱਕ ਲੁਕਵੇਂ ਥਾਂ ਚੋਂ ਖਲੋਤੇ ਹੋਏ ਸਰਦਾਰ ਹਰੀ ਸਿੰਘ ਉੱਤੇ ਪਠਾਣਾਂ ਨੇ ਗੋਲੀਆਂ ਦਾਗ ਦਿੱਤੀਆਂ। ਬਹਾਦਰ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਕਈ ਗੋਲੀਆਂ ਖਾ ਕੇ ਸਖ਼ਤ ਜ਼ਖਮੀ ਹੋ ਗਿਆ। ਆਪਣੇ ਫੱਟ, ਆਪਣੇ ਜ਼ਖਮ ਕੱਪੜੇ ਨਾਲ ਘੁੱਟ ਕੇ, ਕਮਰ ਕੱਸੇ ਨਾਲ ਬੰਨ੍ਹ ਕੇ ਸਰਦਾਰ ਹਰੀ ਸਿੰਘ ਘੋੜੇ 'ਤੇ ਚੜ੍ਹਿਆ। ਘੋੜਾ ਵਾਪਸ ਆਇਆ ਜਮਰਾਉਤ ਦੇ ਕਿਲ੍ਹੇ ਵਿੱਚ। ਸਰਦਾਰ ਮਹਾਂ ਸਿੰਘ ਨੇ ਪ੍ਰਧਾਨ ਸੈਨਾਪਤੀ ਜ਼ਖਮੀ ਹੋਇਆ ਵੇਖਿਆ, ਗਲਵੱਕੜੀ ਪਾ ਕੇ ਮਸਾਂ ਚੁੱਕ ਕੇ ਹਰੀ ਸਿੰਘ ਨੂੰ ਸਰਦਾਰ ਮਹਾਂ ਸਿੰਘ ਨੇ ਘੋੜੇ 'ਤੇ ਲਾਇਆ। ਜ਼ਖਮ ਕਾਰੀ ਸਨ, ਖੂਨ ਵਗ ਚੁੱਕਾ ਸੀ, ਇੰਨਾ ਖੂਨ ਵਗ ਚੁੱਕਾ ਸੀ ਕਿ ਵੈਦਾਂ ਹਕੀਮਾਂ ਨੇ ਜਿਹੜੇ ਉਸ ਵੇਲੇ ਸਨ ਫੱਟ ਬੰਨ, ਉਹਨਾਂ ਨੇ ਯਤਨ ਕੀਤਾ ਲੇਕਿਨ ਸਰਦਾਰ ਸਾਹਿਬ ਦੀ ਜ਼ਿੰਦਗੀ ਬਚਾਈ ਨਾ ਜਾ ਸਕੀ। ਜਦੋਂ ਸਰਦਾਰ ਹਰੀ ਸਿੰਘ ਨੂੰ ਪਤਾ ਲੱਗਿਆ ਕਿ ਹੁਣ ਕੁਝ ਕੁ ਮਿੰਟਾਂ ਦਾ ਮੇਲਾ ਹੈ, ਸਰਦਾਰ ਮਹਾਂ ਸਿੰਘ ਨੂੰ ਕੋਲ ਬੁਲਾਇਆ। ਸਰਦਾਰ ਮਹਾਂ ਸਿੰਘ, ਮੈਂ ਸਦਾ ਵਾਸਤੇ ਜਾ ਰਿਹਾ, ਲੇਕਿਨ ਖਾਲਸੇ ਦੀ ਆਨ ਸ਼ਾਨ ਤੇ ਇੱਜ਼ਤ ਹੁਣ ਮੈਂ ਤੁਹਾਡੇ ਹੱਥਾਂ 'ਚ ਸੌਂਪਦਾ। ਕਿਲ੍ਹਾ ਜਮਰੌਦ ਖਾਲਸਾ ਪੰਥ ਦੀ ਆਨ ਸ਼ਾਨ ਦਾ ਪ੍ਰਤੀਕ ਹੈ, ਜਿਉਂਦੀ ਜਾਨੇ ਦੁਸ਼ਮਣ ਦੇ ਹੱਥ ਵਿੱਚ ਨਾ ਚਲਾ ਜਾਏ। ਮੇਰੀ ਅੰਤਲੀ ਬੇਨਤੀ ਹੈ ਕਿ ਮੇਰੀ ਮੌਤ ਦੀ ਖਬਰ ਪਠਾਣਾ 'ਚ ਨਾ ਪਹੁੰਚੇ। ਔਰ ਉਸੇ ਵੇਲੇ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਖਬਰ ਪਹੁੰਚਾਈ ਜਾਏ, ਜਿੰਨਾ ਚਿਰ ਤੱਕ ਸ਼ੇਰੇ ਪੰਜਾਬ ਆਪ ਨਾ ਆ ਜਾਣ, ਉਨ੍ਹਾਂ ਚਿਰ ਤੱਕ ਤੁਸੀਂ ਇਸ ਕਿਲ੍ਹੇ ਦੀ ਇਸੇ ਤਰ੍ਹਾਂ ਮਜ਼ਬੂਤੀ ਨਾਲ ਹਿਫਾਜ਼ਤ ਕਰਦੇ ਰਹਿਣਾ ਅਤੇ ਇਸੇ ਕਿਲ੍ਹੇ ਵਿੱਚ ਮੇਰਾ ਸੰਸਕਾਰ ਕਰ ਦੇਣਾ। ਮੇਰੀ ਆਖਰੀ ਸਦਰ ਹੈ ਕਿ ਜਿਸ ਖੰਡੇ ਨਾਲ, ਜਿਸ ਤਲਵਾਰ ਨਾਲ ਮੈਂ ਦੁਸ਼ਮਣ ਦੇ ਆਹੂ ਲਾ ਕੇ ਖਾਲਸਾ ਪੰਥ ਦੀ, ਖਾਲਸਾ ਰਾਜ ਦੀ ਸੇਵਾ ਕਰਦਾ ਰਿਹਾ ਹਾਂ, ਅੰਤ ਸਮੇਂ ਇਸ ਨੂੰ ਮੇਰੇ ਨਾਲ ਯੋਧਾ ਨਾ ਕਰਨਾ। ਸਰਦਾਰ ਹਰੀ ਸਿੰਘ ਨਲੂਆ ਅੰਤਮ ਵਸੀਅਤ ਜਮਰੌਤ ਦੇ ਕਿਲ੍ਹੇ ਵਿੱਚ ਸਰਦਾਰ ਮਹਾਂ ਸਿੰਘ ਨੂੰ ਇਉਂ ਕਰ ਰਿਹਾ ਸੀ। Whoa!
ਮੇਰਾ ਚਿਹਰਾ ਸੰਘਾਸਣ ਆਖਰੀ ਆਖਰੀ ਵਿੱਚ ਕਿਲੇ ਬਣਾਉਣਾ
इन्ने शब्द कह के खालसा राज दा चमकदा सितारा सरदार महां सिंह दे सामने आखिरी फतेह गजा के गुरु चरणा विच जा बिराजिया। उस महान योधे ने सारी जिंदगी खालसा राज लई तलवारां मारियां, कौम की सेवा की, दुश्मन के दंद खट्टे किते, खालसे की इज्जत का मुहाफिज बन के रहा और सारी जिंदगी कौम की सेवा करदा करदा आखिर अंतम सवास भी वह गुरु पंथ के रेखे आगे दुर गया। उस महान जरनैल नू जिसने खालसा राज की राखी की श्रद्धा नाल सीस चुका के आप को आग्या चाहता हाँ। तुसा सिद्क दिली नाल उस महाबली योधे की वार सरवण की है शहादत की। यह समा सतगुरु जी के चरणों में लेखे लगे, आपनू सतगुरु जी खुशियां बख्शिश करे, कौम की चढ़ती कला होवे। इन्हां शब्दां नाल कल दे दीवान तक आप को आग्या मंगते हाँ। होईयां भुल्लां चुकां लई खिमा, आप वालों बेनत माया अरदास होई दाता जी नामदान बख्शन, सिर ते मेर परे हथ रखन। आग्या दिओ जी। वाहिगुरु जी का खालसा, वाहिगुरु जी।